ठीक है जी, धन्यवाद। अगली खबर ते जाने आ। तकरीबन अपने कोल अद्धा घंटा प्रोग्राम दा पिया। टैक टीम ਨੂੰ ਬੇਨਤੀ ਹੈ ਜੀ, ਆਸਟ੍ਰੇਲੀਆ ਦੇ ਵਿੱਚ ਫੋਰਨ ਮਿਨਿਸਟਰ ਜਿਹੜੇ ਨੇ ਜੈ ਸ਼ੰਕਰ ਉੱਥੇ ਪਹੁੰਚੇ ਨੇ। ਆਸਟ੍ਰੇਲੀਅਨ ਫੋਰਨ ਮਿਨਿਸਟਰ ਰੇਜ਼ ਐਲੀਗੇਸ਼ਨ ਵਿਦ ਇੰਡੀਅਨ ਕਾਊਂਟਰਪਾਰਟ ਆਫ ਟਾਰਗੇਟਿੰਗ ਸਿੱਖਸ ਇਨ ਕੈਨੇਡਾ। Australia's foreign minister says she raised allegation with her Indian counterpart that India has targeted Sikh activists in Canada. So ਇੱਥੇ ਜੈ ਸ਼ੰਕਰ ਜਿਹੜਾ ਜਦੋਂ ਆਸਟ੍ਰੇਲੀਆ ਪਹੁੰਚਿਆ ਤੇ ਆਸਟ੍ਰੇਲੀਆ ਦੀ ਜਿਹੜੀ ਪੈਨੀ ਵੋਂਗ ਆ, ਉਹਨੇ ਪੈਨੀ ਵੋਂਗ ਨੇ ਇਹ ਗੱਲ ਕਹੀ ਵੀ ਤੁਸੀਂ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ। ਉਹਨੇ ਨਹੀਂ ਇਹ ਗੱਲ ਕਹੀ ਵੀ ਸਿੱਖ ਉੱਥੇ ਕੈਨੇਡਾ 'ਚ ਹਿੰਦੂਆਂ ਨੂੰ ਟਾਰਗੇਟ ਕਰ ਰਹੇ ਨੇ। ਤੁਸੀਂ ਇਹ ਗੱਲ ਨੂੰ ਸਮਝੋ, ਜਦੋਂ ਤੁਸੀਂ ਜਿਹੜੇ ਲੋਕ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੀਆਂ ਚੇਂਜਿਸ ਆ ਰਹੀਆਂ ਨੇ ਤੁਸੀਂ ਦੇਖ ਰਹੇ ਹੋ, ਅਦਰਵਾਈਜ਼ ਕਿਹੜੀ ਲੌਬੀ ਆ? ਤੁਸੀਂ ਆਸਟ੍ਰੇਲੀਆ ਦੀ ਫੋਰਨ ਮਿਨਿਸਟਰ ਨੂੰ ਕਹੋ ਵੀ ਜੈ ਸ਼ੰਕਰ ਨੂੰ ਸਵਾਲ ਕਰ, ਕਿਹੜੀ ਲੌਬੀ ਤੁਸੀਂ ਕ੍ਰੀਏਟ ਕਰ ਸਕਦੇ ਆ? ਕੀ ਕਹਿ ਸਕਦੇ ਆ? ਤੁਹਾਨੂੰ ਲੱਗਦਾ ਤੁਹਾਨੂੰ ਮਿਲਣ ਦਾ ਸਮਾਂ ਵੀ ਮਿਲ ਜਾਵੇ, ਉਹਦੇ ਸਟਾਫ ਦੇ ਨਾਲ ਮਿਲਣ ਦਾ ਸਮਾਂ ਵੀ ਤੁਹਾਨੂੰ ਮਿਲ ਜਾਵੇ? ਇੰਪੋਸੀਬਲ। ਭਾਵੇਂ ਕੋਈ ਵੀ ਹੋਵੇ, ਤੁਸੀਂ ਇਹ ਜਿਹੜੀ ਕੁਦਰਤੀ ਤੌਰ ਤੇ ਸਤਿਗੁਰ ਨੇ ਐਸੀ ਕਲਾ ਵਰਤਾਈ ਆ ਜਿਹਦੇ 'ਚ ਅੱਜ ਆਸਟ੍ਰੇਲੀਆ ਤੁਹਾਡੇ ਬਿਹਾਫ ਦੇ ਉੱਤੇ ਬੋਲਦੀ ਪਈ ਆ। ਹੋਣਾ ਤਾਂ ਇਹ ਚਾਹੀਦਾ ਵੀ ਸਿੱਖ ਬੋਲਣ, ਆਪਣੀ ਗੱਲ ਕਰਨ, ਪਰ ਸਤਿਗੁਰ ਨੇ ਇਹੀ ਜਿਹੀ ਕੁਦਰਤ ਕਲਾ ਵਰਤਾਈ ਹੈ ਵੀ ਉਹਨੂੰ ਪਤਾ ਵੀ ਇਹਨਾਂ ਕੋਲ ਸਟੇਟ ਨਹੀਂ, ਇਹਨਾਂ ਕੋਲ ਅਪਰੋਚ ਨਹੀਂ, ਇਹਨਾਂ ਕੋਲ ਜਿਹੜਾ ਹੈ ਨਹੀਂ, ਸੋਰਸਸ ਨਹੀਂ ਹੈ। ਤੇ ਉਹਨੇ ਆਸਟ੍ਰੇਲੀਆ ਦੀ ਫੋਰਨ ਮਿਨਿਸਟਰ ਇੰਡੀਆ ਨੂੰ, ਜੈ ਸ਼ੰਕਰ ਨੂੰ ਕਹਿ ਰਹੇ ਵੀ ਤੁਸੀਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ। ਤੁਸੀਂ ਇਹ ਦੇਖੋ ਤੇ ਕਰ ਰਹੇ ਹੋ ਕੈਨੇਡਾ ਦੇ ਵਿੱਚ ਵੀ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ। ਇਹ ਬਹੁਤ ਵੱਡਾ, ਮਤਲਬ ਜੇ ਤੁਸੀਂ 2 ਰੁਪਏ ਕਿਲੋ ਆਟਾ ਦਾਲ ਸਕੀਮ ਸ਼੍ਰੋਮਣੀ ਕਮੇਟੀ ਬਾਦਲ ਗਰੁੱਪ ਤੱਕ ਹੀ ਸੀਮਿਤ ਹੋ ਤੇ ਫੇਰ ਨਹੀਂ ਸਮਝ ਲੱਗਣੀ। ਪਰ ਜੇ ਤੁਸੀਂ ਇਹਨੂੰ ਸੋਚੋ ਵੀ ਆਸਟ੍ਰੇਲੀਆ ਦੀ ਫੋਰਨ ਮਿਨਿਸਟਰ ਕੈਨੇਡਾ 'ਚ ਹੋਏ ਸਿੱਖ ਦੇ ਉੱਤੇ ਹਮਲੇ ਮਾਰੇ ਜਾਣ ਦੇ ਉੱਤੇ ਇੰਡੀਆ ਨੂੰ ਕਹਿ ਰਹੇ ਵੀ ਤੂੰ ਉਹਨੂੰ ਹੱਥ ਕਿਵੇਂ ਲਾਇਆ ਬਈ, ਇਹ ਬਹੁਤ ਵੱਡੀ ਗੱਲ ਆ। ਆਪਾਂ ਅੰਦਰ ਵੀ ਜਾਵਾਂਗੇ। ਭੁਪਿੰਦਰ ਸਿੰਘ ਜੀ, ਤੁਹਾਡੇ ਕੋਲ ਸਮਾਂ, ਤੁਸੀਂ ਮੈਨੂੰ ਪਤਾ ਜਾਣਾ ਹੈ, ਪਰ ਜਾਂਦੇ ਜਾਂਦੇ ਤੁਸੀਂ ਇਹਦੇ ਕੁਝ ਕੀ? ਵੈਰੀ ਗੁੱਡ। ਜਿਹੜਾ ਫੋਰਨ ਮਿਨਿਸਟਰ ਆ, ਇਟ ਆਲਸੋ ਡੀਲਸ ਵਿਦ ਦ ਫੋਰਨ ਅਫੇਅਰਸ, ਔਰ ਜਿਹੜਾ ਆਸਟ੍ਰੇਲੀਆ ਇਟਸ ਪਾਰਟ ਆਫ ਦ 5 ਆਈਸ ਆਪਣੇ ਜਗ੍ਹਾ ਵੀਰ ਜੀ। ਤੇ ਉਹਦੇ ਵਿੱਚ ਇਹ ਆ ਕਿ ਉਹ ਕੰਸਰਨ ਰੇਜ਼ ਕਰ ਰਹੀ ਆ, ਵੇਅਰਐਸ ਉਹਨੇ ਦੱਸਤਾ ਵੀ ਕੈਨੇਡਾ ਦੇ ਕੋਈ ਜਿਹੜਾ ਐਵੀਡੈਂਸ ਆ ਉਹ ਆਸਟ੍ਰੇਲੀਆ ਨਾਲ ਵੀ ਸ਼ੇਅਰ ਹੁੰਦਾ 5 ਆਈਸ ਕਰਕੇ। ਤੇ ਉਹ ਆਪਣੀ ਜਿਹੜੀ ਮੁਲਕ ਦੇ ਵਿੱਚ ਵੀ ਉਹ ਵਾਰਨ ਕਰ ਰਹੀ, ਉਹਨਾਂ ਨੂੰ ਹੈਡਸ ਅਪ ਕਹਿੰਦੇ ਹੁੰਦੇ ਇਹਨੂੰ, ਕਹਿਣਾ ਕਿ ਕਿਤੇ ਆਸਟ੍ਰੇਲੀਆ 'ਚ ਇਦਾਂ ਦੀ ਗੱਲਬਾਤ ਨਾ ਕਰੋ, ਕਿਉਂਕਿ ਇਹ ਐਸਟੈਬਲਿਸ਼ ਕਰਤਾ ਕੈਨੇਡਾ ਨੇ ਵੀ ਇਸ ਤਰ੍ਹਾਂ ਹੋਇਆ। ਔਰ ਉਸ ਜਿਹੜਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਮਿਸ਼ਨ ਵਿੱਚ ਕਿਹਾ ਵੀ ਇਟ ਵਾਸ ਦੀ ਐਵੀਡੈਂਸ ਆਫ ਦ 5 ਆਈਸ, ਜਿਹਨੇ ਮੈਨੂੰ ਇਹ ਕਹਿਣ ਦੇ ਲਈ ਮਜਬੂਰ ਕੀਤਾ, ਜਿਹੜਾ ਇੰਨਾ ਓਵਰਵੈਲਮਿੰਗ ਐਵੀਡੈਂਸ ਹੈਗਾ। ਸੋ ਤੁਸੀਂ ਸਾਰੇ ਜਾਣਦੇ, ਆਉਣ ਵਾਲੇ ਸਮੇਂ 'ਚ ਜਦੋਂ ਟਰਾਇਲ ਚੱਲੂਗੀ ਉਦੋਂ ਪਤਾ ਲੱਗ ਜਾਣਾ ਤੁਹਾਨੂੰ। ਸੋ ਉਹਦੇ ਨਾਲ ਹੀ ਉਹ ਵਾਰਨ ਕਰ ਰਹੀ ਵੀ ਕਿਤੇ ਆਸਟ੍ਰੇਲੀਆ ਦੇ ਵਿੱਚ ਨਾ ਤੁਸੀਂ ਇਸ ਤਰ੍ਹਾਂ ਦਾ ਸਟੈਪ ਕੋਈ ਚੱਕ ਲਿਓ। ਸੋ ਇਹੀ ਗੱਲਬਾਤ ਮੈਂ ਕਰ ਸਕਦਾ, ਤਾਂ ਇਜਾਜ਼ਤ ਲੈਣਾ ਤੁਹਾਡੇ ਤੋਂ ਭਾਜੀ, ਫਿਰ ਕੱਲ ਨੂੰ ਫਿਰ ਤੁਹਾਡੇ ਨਾਲ ਕਰਾਂਗੇ। ਠੀਕ ਹੈ ਜੀ, ਧੰਨਵਾਦ ਆ ਭੁਪਿੰਦਰ ਸਿੰਘ ਜੀ, ਥੈਂਕ ਯੂ। ਟੈਕ ਟੀਮ ਨੂੰ ਬੇਨਤੀ ਹੈ ਜੀ, ਭੁਪਿੰਦਰ ਸਿੰਘ ਨੂੰ ਤੁਸੀਂ ਰਿਮੂਵ ਕਰ ਦਿਓ। ਸੋ ਗੁਰਪ੍ਰੀਤ ਸਿੰਘ ਤੇ ਮੈਂ ਇਸ ਨੂੰ ਖਬਰ ਨੂੰ ਅਸੀਂ ਅੱਗੇ ਕੰਟੀਨਿਊ ਕਰਦੇ ਹਾਂ। ਸੋ ਜਿਹੜੀ ਜੈ ਸ਼ੰਕਰ ਦੇ ਦੌਰੇ ਦੇ ਉੱਤੇ ਉਹਦਾ ਦੌਰਾ ਹੀ ਖਰਾਬ ਕਰ ਦਿੱਤਾ, ਮੈਨੂੰ ਲੱਗਦਾ ਉਹ ਉੱਥੇ ਆਪਣੀ ਨਦਰ ਕਾਉਂਸਲੇਟ ਜਿਹੜੀ ਬ੍ਰਿਸਬੇਨ ਦੇ ਵਿੱਚ ਆ, ਉਸ ਨੂੰ ਉਹ ਹਰੀ ਝੰਡੀ ਦੇਣ ਗਿਆ ਸੀ, ਉਹਨੂੰ ਉਹ ਖੋਲਣ ਗਿਆ ਸੀ ਬ੍ਰਿਸਬੇਨ ਦੇ ਵਿੱਚ। ਸੋ ਇਹਦੇ ਨਾਲ ਹੋ ਵੀ ਸਕਦਾ ਹੁੰਦਾ ਵੀ ਕਈ ਚੀਜ਼ਾਂ ਹੋਰ ਜਿਹੜੀਆਂ ਅੰਦਰ ਖਾਤੇ, ਜਿਵੇਂ ਕਿ ਸਾਨੂੰ ਸਿੰਗਾਪੁਰ ਦੇ ਵਿੱਚ ਹੋਈ ਮੀਟਿੰਗ, ਬਾਅਦ 'ਚ ਪਤਾ ਲੱਗਾ ਵੀ ਸਿੰਗਾਪੁਰ ਦੇ ਵਿੱਚ ਮੀਟਿੰਗ ਹੋਈ ਸੀਗੀ, ਸੱਦੇ ਸੀ। ਸੋ ਇਸ ਪੋਸੀਬਲ ਵੀ ਕੋਈ ਹੋਰ ਮਸਲੇ ਦੇ ਉੱਤੇ ਵੀ ਉਹਨਾਂ ਨੇ ਸੱਦਿਆ ਹੋਵੇ। ਆਸਟ੍ਰੇਲੀਅਨ ਫੋਰਨ ਮਿਨਿਸਟਰ ਸੈਡ ਟਿਊਜ਼ਡੇ she raised allegation with her Indian counterpart that India has targeted 6 activists in Canada. Foreign Minister Penny Wong said she discussed Canadian allegation with Indian Foreign Minister Jaishankar while he was in Australia capital Canberra. ਸੋ ਕੈਨਬਰਾ ਦੀ ਧਰਤੀ ਦੇ ਉੱਤੇ ਆਇਆ ਸੀਗਾ ਜੀ ਉਹ। ਸੋ ਇਸ ਦੇ ਨਾਲ ਟੈਕ ਟੀਮ ਨੂੰ ਬੇਨਤੀ, ਆਪਾਂ ਰਿਮੇਨਿੰਗ ਜਿਹੜੇ ਪੈਰਾਗ੍ਰਾਫਸ ਨੇ ਉਹ ਵੀ ਇਹਦੇ ਤੇ ਪੜ੍ਹ ਲੈਂਦੇ ਆ, ਕੀ ਲਿਖਿਆ ਇਹਦੇ ਵਿੱਚ। ਕਾਫੀ ਕੁਛ ਆ। ਭਾਰਤ ਨੇ ਇਵਨ ਕਿ ਇੰਡੀਆ ਹੈਜ਼ ਡਿਨਾਈਡ ਕੈਨੇਡਾਜ਼ ਐਲੀਗੇਸ਼ਨ ਦੈਟ ਇੰਡੀਅਨ ਹੋਮ ਮਿਨਿਸਟਰ ਅਮਿਤ ਸ਼ਾਹ ਆਰਡਰ ਦੀ ਟਾਰਗੇਟਿੰਗ ਆਫ ਸਿੱਖ ਐਕਟਿਵਿਸਟ ਇਨਸਾਈਡ ਕੈਨੇਡਾ। ਭਾਰਤ ਨੇ ਕਿਹਾ ਜੀ ਅਮਿਤ ਸ਼ਾਹ ਨੇ ਕੋਈ ਆਰਡਰ ਨਹੀਂ ਕਰਿਆ, ਉਹਨੇ ਡਿਨਾਈ ਕੀਤਾ। ਕਹਿੰਦੇ Pong said her message to Sikh community was that people have the right to be safe and respected in Australia regardless who they are. ਸੋ ਉਹਨੇ ਉਹਦੇ ਮੂੰਹ ਦੇ ਉੱਤੇ ਕਿਹਾ ਵੀ ਇੱਥੇ ਸਿੱਖਾਂ ਨੂੰ ਆਜ਼ਾਦੀ ਆ, ਸੇਫਟੀ ਦੀ ਆਜ਼ਾਦੀ ਆ, ਰਹਿਣ ਦੀ ਆਜ਼ਾਦੀ ਆ, ਹਰ ਇੱਕ ਚੀਜ਼ ਦੀ ਆਜ਼ਾਦੀ ਆ, ਤੇ ਡਜ਼ਨਟ ਮੈਟਰ ਕੌਣ ਨੇ ਉਹ ਲੋਕ, ਉਹ ਕੌਣ ਨੇ। ਸੋ ਇਹ ਉਹਦੇ ਮੂੰਹ ਦੇ ਉੱਤੇ ਕਹਿਣੀ ਗੱਲ, ਸਿੱਖਾਂ ਨੂੰ ਖਾਸ ਕਰਕੇ ਇੱਕ ਖਾਸ ਨਾਂ ਲੈ ਕੇ। ਸੋ ਮੇਰੇ ਖਿਆਲ ਦੇ ਵਿੱਚ ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਉਹ ਨਾਂ ਲੈ ਕੇ ਗੱਲ ਕਰਦੀ ਸੀ ਯਾਰ, ਨਾਂ ਲੈ ਕੇ ਗੱਲ ਕਰਦੀ ਸੀ। ਇਹਨੇ ਨਾਂ ਲੈ ਕੇ ਕਿਹਾ ਵੀ ਸਿੱਖਾਂ ਨੂੰ ਹੱਕ ਆ ਆਸਟ੍ਰੇਲੀਆ ਦੇ ਵਿੱਚ, ਰਿਗਾਰਡਲੈਸ ਦੈਟ ਵੀ ਉਹ ਕੌਣ ਨੇ, ਕਿਹੜੇ ਬੰਦੇ ਨੇ, ਉਹਨਾਂ ਕੋਲ ਰਾਈਟ ਟੂ ਬੀ ਸੇਫ ਆ।
We have made clear our concern about the allegation under investigation. We have said we respect Canada's judicial process, Wong said at a news conference with Jaishankar. ਸੋ ਜਿਹੜੀ ਵੋਂਗ ਨੇ ਗੱਲ ਕਹੀ ਹੈ ਵੀ ਜਿਹੜੀ ਅਸੀਂ ਐਲੀਗੇਸ਼ਨ ਹੈ, ਜਿਹੜੀ ਇਨਵੈਸਟੀਗੇਸ਼ਨ ਆ, ਅਸੀਂ ਕੈਨੇਡਾ ਦੇ ਜੁਡੀਸ਼ੀਅਲ ਪ੍ਰੋਸੈਸ ਦੀ ਰਿਸਪੈਕਟ ਕਰਦੇ ਹਾਂ, ਵੀ ਜਿਹਦੇ ਤਹਿਤ ਉਹਨਾਂ ਨੂੰ ਟੰਗਿਆ ਜਾਣਾ ਆ, ਅਸੀਂ ਉਹ ਪ੍ਰੋਸੈਸ ਦਾ ਧੰਨਵਾਦ ਕਰਦੇ ਹਾਂ। ਤੇ ਐਲੀਗੇਸ਼ਨ ਜਿਹੜੀਆਂ ਨੇ, ਕੰਸਰਨਸ ਨੇ, ਇਨਵੈਸਟੀਗੇਸ਼ਨ ਨੇ। ਸੋ ਇਹ ਬਹੁਤ ਵੱਡੀ ਗੱਲਬਾਤ ਹੈ ਜੀ ਗੁਰਪ੍ਰੀਤ ਸਿੰਘ ਜੀ। ਦੇਖੋ, ਇੱਕ ਗੱਲ ਆ, ਕਹਿੰਦੇ 100 ਸੁਨਾਰ ਦੀ ਤੇ 1 ਲੋਹਾਰ ਦੀ। ਜਿੰਨਾ ਇੰਡੀਆ ਦੇ ਵਿੱਚ ਚੀਕ ਝਾੜਾ ਪਿਆ ਆ ਇੱਕ ਉਹ ਇੰਡੀਆ ਦੇ ਅੰਦਰ ਹੀ ਆ, ਪਰ ਜਿਹੜਾ ਆਹ ਨਿਊਜ਼ ਇੰਡੀਪੈਂਡੈਂਟ ਨੇ ਲਾਈ ਆ, ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਸਿੱਖਾਂ ਦਾ ਅਕਸ਼, ਜਿਹੜੀ ਤੁਸੀਂ ਕੱਲ੍ਹ ਸੌਫਟ ਪਾਵਰ ਦੀ ਗੱਲ ਕੀਤੀ ਆ, ਉਹ ਆਸਟ੍ਰੇਲੀਆ ਨੇ ਡਿਸਪਲੇ ਕੀਤੀ ਆ। ਅਤੇ ਦੂਜੀ ਗੱਲ, ਕਈ ਲੋਕ ਇਹ ਕਹਿੰਦੇ ਆ ਕਿ ਪ੍ਰੋਟੈਸਟ ਬਾਰੇ ਕਿ ਕਿਉਂ ਕੀਤੀ ਗਈ ਆ। ਮੇਰੇ ਹਿਸਾਬ ਦੇ ਨਾਲ ਆ ਵੀ ਇੱਕ ਪ੍ਰੋਟੈਸਟ ਆ ਡਿਪਲੋਮੈਟਿਕ ਲੈਵਲ ਦੇ ਉੱਤੇ। ਪ੍ਰੈਸ ਕਾਨਫਰੰਸ ਦੇ ਵਿੱਚ ਉਸ ਵੋਂਗ ਨੇ ਜੈ ਸ਼ੰਕਰ ਨੂੰ ਦੁਨੀਆ ਦੇ ਸਾਹਮਣੇ ਗੱਲ ਕਹਿ ਦਿੱਤੀ, ਆਪਣਾ ਪ੍ਰੋਟੈਸਟ ਰਜਿਸਟਰਡ ਕਰਵਾਤਾ ਕਿ ਅਸੀਂ ਇਹ ਤੈਨੂੰ ਵਾਰਨ ਵੀ ਕਰਦੇ ਹਾਂ ਅਤੇ ਮੈਂ ਆਪਣਾ ਪ੍ਰੋਟੈਸਟ ਜ਼ਾਹਰ ਕਰਦੀ ਹਾਂ ਕਿ ਜੋ ਤੁਸੀਂ ਕਰਤੂਤਾਂ ਕੈਨੇਡਾ 'ਚ ਕਰ ਰਹੇ ਆ ਉਹ ਕਿਤੇ ਭੁਲੇਖੇ ਨਾ ਸਾਡੀ ਕੰਟਰੀ 'ਚ ਨਾ ਕਰਦੇ। ਜੀ ਆਪਾਂ ਇਹਨੂੰ ਫਿਨਿਸ਼ ਕਰ ਲੈਂਦੇ ਆਰਟੀਕਲ ਨੂੰ। ਟੈਕਟਿਵ ਨੂੰ ਬੇਨਤੀ ਆ, ਉਹ ਕਹਿੰਦੇ we convey our views to India as you would expect us to do. We have a principal position in relation to matters such as rule of law and the independence of judiciary and also frankly sovereignty of all countries, she added. ਉਹਨੇ ਕਿਹਾ, ਕਹਿੰਦੀ ਅਸੀਂ ਆਪਣੀ ਇੰਡੀਆ ਨੂੰ ਅਸੀਂ ਆਪਣੇ ਵਿਊ ਕਨਵੇ ਕਰਦੇ ਹਾਂ as you would expect us to do। ਤੇ ਜਿਹੜੀ ਕਿ ਤੁਸੀਂ ਉੱਥੋਂ ਤੁਰਨ ਲੱਗਿਆ, ਜੈ ਸ਼ੰਕਰ ਨੂੰ ਕਹਿ ਰਹੀ ਵੀ ਜਹਾਜ਼ 'ਚ ਬੈਠਣ ਲੱਗਿਆ, ਪੌੜੀ ਚੜਨ ਲੱਗਿਆ, ਤੈਨੂੰ ਪਤਾ ਸੀ ਵੀ ਤੇਰੇ ਨਾਲ ਆਹੀ ਹੋਣਾ। ਇਹ ਪੰਜਾਬੀ ਬਣਦੀ ਹੈ, ਇਹਦੀ ਪੰਜਾਬੀ ਇਹ ਬਣਦੀ ਆ ਵੀ ਭਾਈ ਤੈਨੂੰ ਜਹਾਜ਼ ਚੜਨ ਲੱਗਿਆ, ਤੈਨੂੰ ਪਤਾ ਲੱਗ ਗਿਆ ਹੋਣਾ ਵੀ ਉੱਥੇ ਬੇਇੱਜ਼ਤੀ ਹੋਣੀ ਆ ਤੇ ਸਾਡੇ ਉੱਥੇ ਪੈਣੀਆਂ ਨੇ, ਭਿਉਂ ਭਿਉਂ ਕੇ ਵੈਨੀ ਪੌਂਗ ਨੇ ਮਾਰਨੀਆਂ ਨੇ। ਇਹ ਤੈਨੂੰ ਯੂ ਵੁੱਡ ਐਕਸਪੈਕਟ ਅਸ ਟੂ ਡੂ, ਤੈਨੂੰ ਇਹ ਪਤਾ ਸੀ ਵੀ ਅਸੀਂ ਤੇਰੇ ਨਾਲ ਆਹੀ ਕੁਛ ਕਰਨਾ ਇੱਥੇ। ਤੇਰੀ ਜਿਵੇਂ ਉਹ ਕਹਿੰਦਾ ਸੀ ਨਾ ਵੀ ਪੈਂਟ ਲਾਣੀ ਆ, ਵੀ ਸਾਨੂੰ ਪਤਾ ਸੀ ਬੈਨੀ ਪੌਂਗ ਨੇ ਤੇਰੇ ਨਾਲ ਆਹ ਕਰਨਾ। ਇਹ ਬਹੁਤ ਵੱਡੀ ਸਟੇਟਮੈਂਟ ਆ। ਇੱਕ ਫੋਰਨ ਮਿਨਿਸਟਰ ਕਾਊਂਟਰ ਪਾਰਟ ਤੁਹਾਡੇ ਦੇਸ਼ 'ਚ ਆਇਆ ਤੇ ਉਹਨੂੰ ਆ ਕੇ ਕਹਿਣਾ ਵੀ ਤੈਨੂੰ ਪਤਾ ਸੀ ਤੇਰੇ ਨਾਲ ਆਹੀ ਕੁਛ ਹੋਣਾ ਆ ਤੇ ਯੂ ਵੁੱਡ ਹੈਵ ਐਕਸਪੈਕਟ ਅਸ ਟੂ ਡੂ ਦੈਟ। ਵੀ ਹੈਵ ਅ ਪ੍ਰਿੰਸੀਪਲ ਪੋਜੀਸ਼ਨ। ਕਹਿੰਦੀ ਪ੍ਰਿੰਸੀਪਲ ਪੋਜੀਸ਼ਨ ਉਹ ਹੁੰਦੀਆਂ ਜਿਹੜੀਆਂ ਬਦਲਦੀਆਂ ਨਹੀਂ ਹੁੰਦੀਆਂ। ਕਦੇ ਬ੍ਰਿਕਸ 'ਚ ਵੜ ਜਾਓ, ਕਦੇ ਇੱਧਰ ਨੂੰ ਵੜ ਜਾਓ, ਕਦੇ ਤਾਲੀਬਾਨ ਭਰਾ ਬਣ ਗਏ, ਕਦੇ ਇਹ ਹੋ ਗਿਆ, ਕਦੇ ਰੂਸ, ਕਦੇ ਚੀਨ ਨਾਲ ਹੱਥ ਮਿਲਾ ਲਿਆ, ਹਿੰਦੀ ਚੀਨੀ ਭਾਈ ਭਾਈ ਫੇਰ ਗੱਲ ਨੂੰ ਪੈ ਗਏ। ਉਹ ਕਹਿੰਦੀ ਅਸੀਂ ਇਦਾਂ ਦਾ ਕੰਮ ਨਹੀਂ ਕਰਦੇ। ਕਹਿੰਦੀ ਸਾਡੀ ਵੀ ਹੈਵ ਅ ਪ੍ਰਿੰਸੀਪਲ ਪੋਜੀਸ਼ਨ ਇਨ ਰਿਲੇਸ਼ਨ ਟੂ ਮੈਟਰ ਸੱਚ ਐਜ਼ ਰੂਲ ਆਫ ਲਾ। ਸਾਡੇ ਇਸ ਧਰਤੀ ਦੇ ਉੱਤੇ ਕਾਨੂੰਨ ਦੇ ਉੱਤੇ ਕੋਈ ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਉਹ ਇਹ ਜਿਹੜੀ ਆ ਨਾ, ਜਿਹੜੀ ਐਕਸਪੈਕਟੇਸ਼ਨ ਲੈ ਕੇ ਜੈ ਸ਼ੰਕਰ ਉੱਥੇ ਗਿਆ ਸੀ, ਉਹ ਕਹਿੰਦੀ ਉਹਨੂੰ ਕਹਿ ਰਹੀ ਆ ਵੀ ਤੂੰ ਲੈ ਕੇ ਕੁਝ ਹੋਰ ਆਇਆ ਸੀ ਪਰ ਤੈਨੂੰ ਪਤਾ ਸੀ ਵੀ ਇਹ ਹੋਣਾ ਨਹੀਂ। ਇਹ ਗੱਲ ਨੂੰ ਸੁਣ ਕਰੋ। ਇਹ ਸਾਊਥ ਬਲਾਕ ਦੇ ਵਿੱਚ ਉਹ ਕਹਿ ਰਹੀ ਹੈ ਜਦੋਂ ਤੂੰ ਤੁਰਨ ਲੱਗਿਆ ਸ਼ੰਕਰ ਜਦੋਂ ਜਹਾਜ਼ 'ਚ ਬਹਿਣ ਲੱਗਿਆ ਸੀ ਤੈਨੂੰ ਪਤਾ ਸੀ ਵੀ ਇਹੀ ਹੋਣਾ, ਪਰ ਤੂੰ ਇਹ ਸੋਚ ਕੇ ਆਇਆ ਸੀ ਸ਼ਾਇਦ ਕੁਝ ਹੋਰ ਹੋ ਜਾਵੇ। ਉਹ ਕਹਿੰਦੀ ਦੱਸਣਾ ਚਾਹੁੰਦੇ ਆ ਤੈਨੂੰ ਪਤਾ ਪਹਿਲਾਂ ਹੀ ਸੀ ਵੀ ਪ੍ਰਿੰਸੀਪਲ ਪੋਜੀਸ਼ਨ ਆ, ਵੀ ਇੱਥੇ ਉਹੀ ਹੁੰਦਾ ਜਿਹੜਾ ਕਾਨੂੰਨ ਚੱਲਦਾ। ਅਸੀਂ ਬਦਲਦੇ ਨਹੀਂ, ਆਪਣਾ ਕਾਨੂੰਨ ਨਹੀਂ ਬਦਲਦੇ ਵੀ ਜਿੱਥੇ ਕਿਤੇ ਕਦੇ ਕੁਛ ਕਰ ਦੋ ਕਦੇ ਕੁਛ ਕਰ ਦੋ, ਉਹ ਨਹੀਂ ਹੁੰਦਾ। ਕਹਿੰਦੀ ਅਸੀਂ ਇੰਡੀਪੈਂਡੈਂਟ ਜੁਡੀਸ਼ਰੀ, ਆਲਸੋ ਫਰੈਂਕਲੀ ਸੋਵਰਨਟੀ ਆਫ ਆਲ ਕੰਟਰੀਜ਼। ਅਸੀਂ ਹਰੇਕ ਦੀ ਜਿਹੜੀ ਦੇਸ਼ ਦੀ ਆਜ਼ਾਦੀ ਆ ਅਸੀਂ ਉਹਨੂੰ ਰਿਸਪੈਕਟ ਕਰਦੇ ਆ ਜਿਹੜੀ ਤੁਸੀਂ ਭੰਗ ਕਰਦੇ ਪਏ ਹੋ ਕੈਨੇਡਾ ਦੇ ਵਿੱਚ, ਤੁਸੀਂ ਬੰਦੇ ਮਾਰ ਰਹੇ ਹੋ। ਸੋ ਬਹੁਤ ਵੱਡਾ ਪੈਰਾਗ੍ਰਾਫ ਜਿਹੜਾ ਆ ਗੱਲਬਾਤ ਆ, ਇਹਦੇ ਬਹੁਤ ਡੀਪਲੀ ਆਨਸਰ ਨੇ ਇਹਦੇ। ਜੈਸ਼ੰਕਰ said Canada has put Indian diplomats under surveillance which was unacceptable। ਜੈਸ਼ੰਕਰ ਕਹਿੰਦਾ ਜੀ ਸਾਡੇ ਸਰਵੇਲੈਂਸ ਲਾ ਦਿੱਤੀ ਹੈ, ਸਾਡੇ ਉਹਨਾਂ ਦੇ ਉੱਤੇ ਜਿਹੜੇ ਨਾਂ ਨੇ ਉਹਨਾਂ ਦੇ ਫੋਨ ਟੈਪ ਲਾ ਦਿੱਤੇ ਨੇ, ਉਹਨਾਂ ਨੂੰ ਸੁਣ ਰਹੇ ਨੇ, ਉਹਨਾਂ ਨੂੰ ਵਾਚ ਕਰ ਰਹੇ ਨੇ। ਕੈਨੇਡਾ ਨੇ ਆਪਾਂ ਕਿਉਂਕਿ ਪਿਛਲੇ 3-4 ਦਿਨ ਲਗਾਤਾਰ ਬਰੈਂਪਟਨ ਦਾ ਜਿਹੜਾ ਰੌਲਾ ਚੱਲਦਾ ਪਿਆ ਅਸੀਂ ਉਹਦੀ ਖਬਰ ਨਹੀਂ ਕਰ ਸਕੇ, ਪਰ ਕੱਲ ਨੂੰ ਜ਼ਰੂਰ ਕਰਾਂਗੇ। ਵੀ ਕੈਨੇਡਾ ਨੇ ਸਰਵੇਲੈਂਸ ਉਹਨਾਂ ਨੂੰ ਚਿੱਠੀ ਪੱਤਰ ਫੜਾ ਦਿੱਤਾ ਵੀ ਤੁਸੀਂ ਸਰਵੇਲੈਂਸ 'ਚ ਜਿਹੜੇ ਬਾਕੀ ਦੇ ਨਾਂ ਨੇ। ਜੈਸ਼ੰਕਰ ਕਹਿੰਦਾ कैनेडा हैज पुट इंडियन डिप्लोमेट अंडर सर्वेलेंस विच वाज अनएक्सेप्टेबल। हमें ये मंजूर नहीं है, उनको आज़ादी दो, वो जो मर्जी करें, वो फुट सोल्जर रिक्रूट करें, वो जो मर्जी कैंप कुंप लाएं, उनको मत सुनो, उनको मत देखो। कहता जी ये सानू मंजूर नहीं।
Canada has developed a pattern of making allegation without providing ਜਿਹੜੀ ਆ ਜਾਣਕਾਰੀ। ਹੁਣ ਉਹ ਕਹਿ ਰਿਹਾ ਜੀ ਸਾਨੂੰ ਦਿੱਤੇ ਨਹੀਂ, ਸਾਨੂੰ ਸਬੂਤ ਨਹੀਂ ਦਿੱਤੇ, ਸੋ ਸਾਨੂੰ ਦਿਖਾਏ ਨਹੀਂ। ਤੇ ਆਪ ਇਹ ਮੰਨਦੇ ਪਏ ਨੇ ਵੀ ਸਿੰਗਾਪੁਰ ਦੇ ਵਿੱਚ ਅਸੀਂ ਕਹਿ ਕੇ ਆਏ ਹਾਂ ਵੀ ਜੋ ਮਰਜ਼ੀ ਤੁਸੀਂ ਸਾਨੂੰ ਦਿਖਾਈ ਜਾਓ, ਅਸੀਂ ਮੰਨਣਾ ਹੀ ਨਹੀਂ, ਅਸੀਂ ਮੰਨਣਾ ਹੀ ਨਹੀਂ। Australia has close intelligence sharing ties with Canada as member of Five Eyes alliance that also include United States, Britain, and New Zealand. Coinbase continues to be the safest, most secure place to hold and trade your cryptocurrency. And baseless. ਸੋ ਉਹਨਾਂ ਨੇ ਇੰਟੈਲੀਜੈਂਸ ਦੀ ਗੱਲ ਕੀਤੀ ਵੀ ਅਸੀਂ ਸ਼ੇਅਰ ਕਰਦੇ ਹਾਂ ਸਾਰਾ ਕੁਝ, ਤੇ ਸਾਰਿਆਂ ਦਾ ਮੈਸੇਜ ਆ। ਜਿਵੇਂ ਕਈ ਵਾਰ ਬੰਦਾ ਨਹੀਂ ਆਉਂਦਾ, ਗੁਰਦੁਆਰਿਆਂ ਦੀ ਕਮੇਟੀ ਦੀ ਮੀਟਿੰਗ ਹੁੰਦੀ ਆ, ਇੱਕ ਬੰਦਾ ਆ ਕੇ ਕਹਿੰਦਾ ਜੀ ਮੈਂ ਉਹ ਲੰਡਨ ਵਾਲੇ ਜਿਹੜੇ 3 ਗੁਰਦੁਆਰਾ ਉਹਨਾਂ ਦਾ ਮੈਂ ਉਹਨਾਂ ਵੱਲੋਂ ਉਹਨਾਂ ਨੇ ਮੈਨੂੰ ਭੇਜਤਾ ਵੀ ਆਹ 2 ਜਥੇਬੰਦੀਆਂ ਨੇ ਮੈਨੂੰ ਕਿਹਾ ਵੀ ਤੂੰ ਜਾ ਸਾਡੇ ਵੱਲੋਂ ਮੀਟਿੰਗ ਦੇ ਵਿੱਚ। ਸੋ ਉਹਨੇ ਕਹਿ ਦਿੱਤਾ ਵੀ ਅਸੀਂ 5 ਆਈ ਵਾਲੇ ਆ, ਤੇ ਉਹਨਾਂ ਸਾਰਿਆਂ ਦਾ ਤੈਨੂੰ ਮੈਸੇਜ ਮੈਂ ਪੜ੍ਹ ਕੇ ਸੁਣਾ ਦਿੰਦੀ ਹਾਂ ਵੀ ਉਹ 5 ਆਈਜ਼ ਪੰਜੇ ਦੇਸ਼ ਤੈਨੂੰ ਕੀ ਕਹਿਣਾ ਚਾਹੁੰਦੇ ਨੇ। ਅੱਗੇ ਚੱਲਦੇ ਹਾਂ ਜੀ ਆਪਾਂ, ਅਗਲਾ ਪੈਰਾਗ੍ਰਾਫ ਲਾ ਦਿਓ। Over the weekend, India officially protested Canada's allegation of Sikh activists being targeted as absurd, baseless. Jaishankar on Tuesday also condemned report of vandalism at the Hindu temple near Toronto in Canada on Sundays as deeply concerning. In a video on social media, demonstrated carrying a yellow flag in support of Sikh separatist movement can be seen clashing with others, including some holding India's national flag inside temple complex. India consular officials were visiting the temple where clash erupted. It was unclear how violence began. Canadian Prime Minister Justin Trudeau called a violence at the temple unacceptable, adding that every Canadian has the right to practice. ਸੋ ਜਿਹੜੀ ਟੋਰਾਂਟੋ ਦੇ ਵਿੱਚ ਹੋਈ ਆ ਉਹਨਾਂ ਨੇ ਉਹਦੀ ਗੱਲਬਾਤ ਕੀਤੀ ਹੈ, ਆਪਾਂ ਸਾਰਿਆਂ ਨੇ ਆਲਰੇਡੀ ਪੜ੍ਹ ਚੁੱਕੇ ਹਾਂ। ਅਗਲਾ ਪੈਰਾਗ੍ਰਾਫ ਲਾ ਦਿਓ ਜੀ। New Delhi long unconscious about Sikh separatist group has increasingly accused Canada government of giving free reign to separatists from one strong movement to create independent Sikh homeland known as Khalistan India. ਸੋ ਉਹਨਾਂ ਨੇ ਕਿਹਾ ਜੀ ਸੈਪਰੇਟਿਸਟ ਮੂਵਮੈਂਟ ਨੂੰ ਜਿਹੜੀ ਜਗ੍ਹਾ ਦਿੰਦੇ ਨੇ, ਜਿਹੜੀ ਇੱਕ ਵਾਰੀ ਬਹੁਤ ਮਜ਼ਬੂਤ ਸੀ, ਹੁਣ ਵੀ ਮਜ਼ਬੂਤ ਹੈਗੀ, ਉਹ ਮੈਨੂੰ ਲੱਗਦਾ ਹੁਣ ਵੀ ਬਹੁਤ ਮਜ਼ਬੂਤ ਹੋ ਰਹੀ ਆ। ਈਚ ਡਿਪਲੋਮੈਟਿਕ ਰੋਲ ਲੈਡ ਟੂ ਐਕਸਪਲਸ਼ਨ ਆਫ ਈਚ ਸਾਈਡ ਟਾਪ ਡਿਪਲੋਮੈਟ ਲਾਟਮਨਸ। ਸੋ ਦੋਨਾਂ ਧਿਰਾਂ ਦੇ ਜਿਹੜੇ ਨੇ diplomats ਵੀ ਕੱਢੇ ਗਏ ਨੇ। ਜੈਸ਼ੰਕਰ said we believe in freedoms, but we also believe freedom should be not misused. So Canada is not the only country that has accused India officials of plotting an assassination on foreign soil. United States Justice Department announced criminal charges in mid-October against an Indian government employee in connection with alleged plot to kill Sikh separatists in New York City. So ਗੁਰਪਤਵੰਤ ਸਿੰਘ ਪੰਨੂ ਦੀ ਉਹਨਾਂ ਨੇ ਗੱਲਬਾਤ ਕੀਤੀ ਆ ਵੀ ਭਾਈ ਇਸ ਦਾ ਵੀ ਜਿਹੜਾ ਗੱਲਬਾਤ ਹੋਈ ਆ। ਸੋ ਇਸ ਦੇ ਨਾਲ ਆਪਾਂ ਇਹ ਆਰਟੀਕਲ ਦੇ ਰੂਪ ਦੇ ਵਿੱਚ ਵੈਨੀਪੋਂਗ ਨੇ ਕੀ ਕਿਹਾ ਉਹ ਵੀਡੀਓ ਦੇ ਰੂਪ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਟੈਕ ਟੀਮ ਨੂੰ ਬੇਨਤੀ ਹੈ ਵੈਨੀਪੋਂਗ ਦੀ ਵੀਡੀਓ ਲਾ ਦਿਓ, ਉਹ ਆਪਾਂ ਦੇਖ ਲੈਂਦੇ ਹਾਂ। ਸੋ ਮੀਨਵਾਈਲ ਜਿਹੜੀ ਵੈਨੀਪੋਂਗ ਦੀ ਕਾਨਫਰੰਸ ਹੋਈ ਆ, ਸੋ ਉਹਦੇ 'ਚ ਇਸ ਆਰਟੀਕਲ ਦੇ ਬਾਬਤ ਜਿਹੜੀ ਗੱਲ ਕਹੀ ਉਹਨੇ ਆਪਣੀ ਸਟੇਟਮੈਂਟ ਵਿੱਚ ਵੀ ਕਹੀ ਆ, ਆਪਾਂ ਉਹ ਸੁਣ ਲੈਂਦੇ ਹਾਂ। ਟੈਕ ਟੀਮ ਨੂੰ ਬੇਨਤੀ ਹੈ ਜੀ ਲਾ ਦਿਓ ਫੁੱਲ ਸਕਰੀਨ ਤੇ। Your government has obviously labelled the allegations absurd, but have Australian diplomats raised concerns with you either today or in the last few months about them? Perhaps I'll go first. First, in relation to Australia's Sikh community, I would say the same thing I said to I think it's Jay, isn't it? Yes. People have a right to be safe and respected, regardless of who they are in our country. That's the essence of our multicultural democracy. We've made clear our concerns about the allegations under investigations. We've said that we respect Canada's judicial process. We convey our views to India as you would expect us to do, and we have a principal position in relation to matters such as the rule of law and the independence of the judiciary, and also, frankly, the sovereignty of all countries. Thank you. Your government has obviously labelled the allegations absurd, but have Australian diplomats raised concerns with you either today or in the last few months about them? Perhaps I'll go first. First, in relation to Australia's Sikh community, I would say the same thing I said to I think it's Jay, isn't it? Yes. ਜੀ ਸੋ ਧੰਨਵਾਦ ਆ ਜੀ। ਸੋ ਵੈਨੀਪੋਂਗ ਦੀ ਤੁਸੀਂ ਸਟੇਟਮੈਂਟ ਜਿਹੜੀ ਆ ਸੁਣੀ ਆ,
ਸੋ ਮੈਂ ਆਪਣੀ ਥੋੜੀ ਜੀ ਸਟ੍ਰੈਚ ਕਰ ਰਿਹਾ ਸੀ, ਸੋ ਟੈਕ ਟੀਮ ਨੂੰ